بسم اللہ الرحمن الرحیم بے عظمت بسم اللہ الرحمن الرحیم بے حرمت بسم اللہ الرحمن الرحیم بے فضل بسم اللہ الرحمن الرحیم بے حق بسم اللہ الرحمن الرحیم لی خمسۃ بے حق مظلوم. میرا اللہ جناب سیدہ سلام اللہ علیہ دی عزت دست کا حاضرین یا غیر حاضرین، میرا اللہ انہاں دے بچوں دی زندگی دراز اوکھا جیا دورے ہر شریف دی عزت نو مالک محفوظ فرما، سیرت معصومین علیہ السلام تے مالک چلن دی توفیق عطا فرما، نماز پنجگانہ ادا کرن دی مالک توفیق عطا فرما، جو حاضرین یا غیر حاضرین مالک انہاں تمام دے مرحومین دے درجات مزید بلند فرما، خصوصاً بانی مجلس دے خاندان دے تمام مرحومین دے اللہ درجات مزید بلند فرما، خصوصاً سید امیر حسین شاہ شمسی اور انہاں دی اہلیہ سید امام حسین شاہ شمسی اور انہاں دی اہلیہ سید فضل حسین شاہ شمسی اور انہاں دی زوجہ سید قصر حسین شاہ شمسی مرحوم، سید مظہر حسین شاہ شمسی مرحوم اور اس خاندان دے تمام مرحومین دے مالک درجات بلند فرمائے، علی ولی اللہ پڑھن والے عزاداراں دا تحفظ فرما، بانی مجلس نے دی رسول دی خرچ کیتے اپنی شان دے مطابق، مخدومہ تساں عطا کرے اپنی شان دے مطابق، عورتاں مرداں تے واجب آمین آخنا حجت خدا امام برحق دا مالک جلد ظہور، مؤمن مخصوص دے والد دے درجات بلند فرما، اللہم صلی اللہ تھوڑا ایکو کرے سا جن دا ایمان ہے کہ ذریعہ نجات ہے صلوات بلند آل، ایک مومنہ مخصوصہ مریضہ ہے ان دی شفا واسطے باواز بلند صلوات، لا حول ولا قوۃ الا باللہ Allah
السلام السلام علی رسول الکریم بالقاسم محمد اما بعد قال اللہ تعالی فی کتاب المجید وفرقان الحمید فصلل ربک ونہر ان شانعک ہو الابتر قل چیر نال سلوار میرے واجب احترام میرے عزت والے سامعین خصوصاً سادات ماتمی شیعہ سنی جس انسان دی خواہش کہ میری زندگی دے دن عزت نال گزرن اس بندے نو کیا کرنا چاہیے سر نہیں ہلاونا بھی میری زندگی دے نی لائف دے دن عمر حیات رسپیکٹ ہو عزت ہو احترام نال گزرے وہ بندہ کیا کرے ناصر نوتکی مشورہ دینا چاہتا ہے واقعی تیرا روح زندگی عزت نال گزرے تو وقت جو قرآن آکھے من جو رسول آکھے من سمجھا رہے ہیں مولا صحت نے بھی کریم ہے مولا شیخ بھی میری زندگی دینی عزت نال گزرین احترام نال گزرین رسپیکٹ نال گزرین میں نے صلوات پر محمد و آل محمد بلندا اچھا میں تو آنے نارل دا مت اچھی صلوات پڑھ گن دے میرا اللہ او جی ماشاء اللہ کیا حال زوار صاحب کیا حال بھائی حسن صاحب بھائی اسد شاہ صاحب تکی قیامت صاحب اگے میں نے روح آئی نو گھنٹے پڑھن تے آج روح بن گئے پانچ گھنٹے انشاءاللہ دیکھو جی کیسٹ والی گل تا ہی کونا بھی جتھا مکی اتھا ہی ذاکر مولا دا ڈھے پی میں کو تو ہفتہ آکو تو میں تو آنے سیر نہ سے انشاءاللہ مطا میں نے وسر نہ منجھے گل 26 جنوری غالباً بروز ہفتہ بن سی ٹھیک 12 تو 1 یو امام کوٹے یا پتہ نہیں کیڑے چ مجلس ہو سی ہو سی شیعہ میں آنی یو امام کوٹے انشاءاللہ اسے امام بارگاہ مولا دا ذکر پاک ہو سی ٹھیک 12 تو 1 میں پڑھ سا امید ہے وقت دی پابندی فرمائے سے اگر خواہش اس زندگی عزت نال گزرے کہ کرے جو قرآن آکھے مننے خضر شاہ جی رسول آکھے جیڑا انسان پابند رسول اور پابند قرآن وقت گھاٹا آویس تب بطول دی قسم ہے میں پورا کروں مہربانی سے بڑی مہربانی ود بھی گھاٹا آوے میں پورا جڑا قرآن دا پابند ہے اور آمنا دے لال دا پابند ہے ہو بھی نہیں سکدا خسارا آوے نقصان تھی ویس یا گھاٹا آوے یاد رکھے میرے عزت والے شیعہ سننی بھائیوں بندہ کہکو خضر شاہ جی مطمئن کرے سی قبرے حشرے اللہ دی عدالت مصطفیٰ دے سامنے 14 دے سامنے تے میں پیش تھی انہیں کہکو مطمئن کرے سی
ਉਹ ਤਾਂ ਸਿਫਾਰਿਸ਼ਾਂ ਵਾਲੀ ਤਾਂ ਗੱਲ ਇਹ ਕੋ ਨਾ, ਜਿਵੇਂ ਫਲਾਣੇ ਕੋ ਵੋਟ ਦਿੱਤੇ ਆ, ਜਿਵੇਂ ਤਾਂ ਪਰਚਾ ਚੱਕ ਰਹਿੰਦੇ ਆ, ਜੇ ਮੈਂ ਤਾਂ ਇਮਰਾਨ ਖਾਨ ਨਾਲ ਖੜੋ ਤਾਂ ਦੇ ਪਰਚਾ, ਉਹ ਥਾਣੇਦਾਰ ਜੋ ਦਾ ਮਜਬੂਰ ਹੁੰਦਾ ਕੀ ਕਰੇ, ਸਿਆਸੀ ਜੋ ਹਨ ਉਹਨਾਂ ਜ਼ੋਰ ਦਿੱਤਾ ਉੱਠੇ, ਪਰ ਚਿੱਟੇ ਨਹੀਂ ਯਾਰ ਕੂੜਾ ਪਰਚਾ ਦੇ ਕੇ ਉਹ ਮੁਤਮਿਨ ਪਿਆ ਵੇਂਦੇ, ਅਗਲੇ ਪਰੇਸ਼ਾਨ। ਇਹ ਖਾਤਾ ਤਾਂ ਇਹ ਕੋਈ ਨਾ ਖਬਰ ਹੈ, ਨਾ ਤਾਂ ਨਾਸਰ ਨੂੰ ਸਾਜੀ ਨਾਸਰ ਨੋਤ ਕੀ ਜੋ ਆ ਕਰ ਸਕੇ ਕਰੋ, ਉਹ ਤਾਂ ਇਹ ਕੋ ਨਾ ਖਬਰ ਹੋਣ ਜੀ। ਫਲਾਣੇ ਮੌਲਵੀ ਸਾਹਿਬ ਪੇਸ਼ ਨਮਾਜ਼ ਆਖਾ ਹੋਈ ਤਾਂ ਕੋ ਨਹੀਂ, ਜਿਵੇਂ ਕੋਈ ਤਾਂ ਸਵਾਣੀ ਮਰਾ ਗਤ ਹੈ, ਮੈਂ ਕੋ ਤਾਂ ਬੀਵੀ ਆਖੇ ਇੰਝ ਨਹੀਂ ਤੇ ਇੰਝ ਕਰ, ਉਹੀ ਤਾਂ ਕੋ ਨਹੀਂ। ਅਜੇ ਜਿਹੜੇ ਦੀ ਜ਼ਬਾਨ ਨਹੀਂ ਅਲੀ ਤੇ ਸਿਰ ਬੈਠੇ ਲੈਂਦੇ, ਨਾ ਬੀਵੀ ਨਾ ਪਿਓ ਨਾ ਮਾਂ ਨਾ ਭੈਣ ਨਾ ਬਿਰਾ, ਨਾ ਨਾਨਕੇ ਗਾਰੀ ਚੋ ਨਾ ਡਾਡਕੇ ਗਾਰੀ ਚੋ, ਕੱਲਾ ਆਪ ਹੁਸੈਨ, ਚਾਰ ਕੰਧਾ ਹੁਸੈਨ, ਮਣ ਦੇ ਮਣ ਮਿੱਟੀ ਦੇ ਤੱਲੇ ਹੁਸੈਨ, ਵਤ ਉਤਨੀ ਅਲੀ ਦੀ ਦੁਸ਼ਮਣੀ ਕਰ ਜਿਤਨੀ ਕਬਰ ਚ ਬਰਦਾਸ਼ਤ ਕਰ। ਹਾਥ ਬੁਲੰਦ ਕਰਕੇ ਵਾਜਿਬ ਨਹੀਂ ਆਓ, ਜਬ ਸਮਝ ਗਏ ਨਾਰਾ ਹੈਦਰੀ। ਸੋਹਣੀ ਜੀ ਜ਼ਿੰਦਗੀ ਗੁਜ਼ਾਰ, ਜਿਹਦੇ ਉੱਤੇ ਅੱਲਾ ਹੀ ਰਾਜ਼ੀ ਹੋਵੇ, ਅੱਲਾ ਦਾ ਹਬੀਬ ਰਾਜ਼ੀ ਹੋਵੇ, 5, 12, 14 ਜੋ ਰਾਜ਼ੀ ਹੋਵੇ, ਲੁਤਫ ਨਾ ਆ ਗਿਆ ਜੀਵਨ ਦਾ। ਇਹ ਜ਼ਿੰਦਗੀ ਤਾਂ ਗੁਜ਼ਰ ਵਜਣੀ, ਤੁਸੀਂ ਆਪ ਰਿਟਿਓ ਸਰ, ਗਰੀਬ ਤੋਂ ਗਰੀਬ ਹੀ ਨਿਭਾ ਪੈਂਦਾ, ਅਮੀਰ ਤੋਂ ਅਮੀਰਾਂ ਦੀ ਗੁਜ਼ਰ ਪੈਂਦੀ ਹੈ, ਲੇਕਿਨ ਅਮੀਰ ਨਾਲੋਂ ਗਰੀਬ ਸੁੱਖ ਦੀ ਜ਼ਿੰਦਗੀ ਗੁਜ਼ਰੇ। ਉਵੇਂ ਤੁਸੀਂ ਦੇਖੋ ਨਾ ਬਈ ਮੁਤਮੈਨ ਉਹ ਕੋਈ ਕੋ ਨਹੀਂ, ਖੁਸ਼ ਕੋਈ ਮੈਂ ਨਹੀਂ ਨਿੱਠ, ਤੂੰ ਹੱਕ ਕੋਈ ਸ਼ੀਆ ਮਿਆਣੀ ਵਾਲਾ ਕਿੱਥੇ ਮਿਲ ਹੋਵੇ ਤਾਂ ਮੈਂ ਕੋਈ ਫੋਨ 'ਤੇ ਚੱਲ ਸਾਏ, ਜਾਂ ਮਜਲਿਸ ਤੋਂ ਬਾਅਦ ਮੈਂ ਆਪਣੀ ਕਾਰ ਤੱਕ ਤਾਂ ਵੰਜਣਾ ਹੀ, ਮੈਂ ਟੁੱਟਦੇ ਵੀ ਜਾਏ, ਮੈਂ ਕੋ ਹਾਲ ਹੀ ਦੇਂਦੇ ਵੀ ਜਾਏ, ਵੀ ਫਿਲਾਣਾ ਬੰਦਾ ਖੁਸ਼, ਮੈਂ ਕੋਈ ਕੋ ਨਹੀਂ ਨਿੱਠ। ਮੈਂ ਪੂਰੀ ਦੁਨੀਆ 'ਚ ਪੜ੍ਹਿਆ, ਪਾਕਿਸਤਾਨ 400 ਨਾ, ਮੈਂ ਵਰਲਡ ਲੈਵਲ ਦਾ ਇਨਸਾਨ ਹਾਂ, ਮੈਂ ਪੂਰੀ ਦੁਨੀਆ ਵਿੱਚ ਪੜ੍ਹੇ, ਖੁਦਾ ਦੀ ਕਸਮ ਹੈ ਮੈਂ ਕਹੇ ਬੰਦੇ ਕੋ ਮੁਤਮੈਨ ਡਿੱਠਾ ਹੀ ਨਹੀਂ। ਜੋ ਰੇੜੀ ਲੈਂਦਾ ਤਾਂ ਉਹ ਅੱਛਾ, ਆਖਰੀ ਪੋਜੀਸ਼ਨ ਹੈ ਪੋਸਟ ਹੈ ਵਜ਼ੀਰ ਆਜ਼ਮ ਪਾਕਿਸਤਾਨ ਇਮਰਾਨ ਖਾਨ, ਰਾਤੀ ਨੀਂਦਰ ਨਹੀਂ ਸਾਂਦੀ। ਕਿਉਂ? ਜਿਵੇਂ ਮੈਂ ਚਾਹੁੰਦਾ ਹਾਂ ਜ਼ਰਦਾਰੀ 'ਤੇ, ਨਵਾਜ਼ ਸ਼ਰੀਫ ਡਕੀਂਦੇ ਨਹੀਂ ਪਏ, ਹੁਣ ਜ਼ਰਦਾਰੀ ਪਰੇਸ਼ਾਨ ਹੈ, ਵੀ ਬਾਦਸ਼ਾਹ ਜੋ ਬਣਾ ਬੈਠੇ ਮਤ ਗਏ ਗਾਟੇ 'ਚ ਵਿਲਾਕਾ ਦੇਵੇ ਸਹੀ, ਉਹ ਹੀ ਪਰੇਸ਼ਾਨ। ਮੈਂ ਜ਼ਮੀਨਦਾਰਾਂ ਕੋਲ ਪੜ੍ਹਦੇ ਹਾਂ, ਸਿਰੇ ਮੈਂ ਤਾਂ ਨਾ ਵਹਿੰਦਾ, ਸਾਰੇ ਜ਼ਾਕਿਰ ਵਹਿੰਦਾ, 950 ਮੁਰੱਬੇ ਦਾ ਮਾਲਿਕ ਹਾ ਮਖਦੂਮ ਅਲੀ ਹੁਸੈਨ ਹਵੇਲੀ ਜੇ ਵਹਿਣ ਵਾਲਾ, ਮੈਂ ਜੇ ਪੁੱਛਾ ਹਾਲ ਸੁਣਾਓ, ਉਹ ਆ ਕੇ ਕਰਮਾ ਬਖਤਾਂ ਬਾ ਕਿਹੜੇ ਹਾਲ ਹੈ, ਨਿਭਦੀ ਪਈ ਸਮਝ ਆ, 950 ਨਿਭਦੀ ਪਈ। ਬਰਤਾਨੀਆ ਗਈਆਂ, ਜਿਹੜਾ ਮਿਲੇ ਹਾਲ ਪੁੱਛੇ, ਉਹ ਬਾ ਕਿਹੜੇ ਹਾਲ ਹੈ ਜੀ, ਪਰਦੇਸ ਖਾ ਗਈ। ਮੈਂ ਡੂ ਬੰਦੇ ਖੁਸ਼ ਡਿੱਠ, ਕੁਰਾਨ ਗਿਨਾ ਕਾਬੇ ਚ ਆਦਾ, ਅਲਮ ਤਲੇ ਹਲਫ ਦੇਂਦਾ, ਨਿਆ ਦੇਂਦਾ, ਤੀਜਾ ਬੰਦਾ ਮੈਂ ਕੋ ਨਹੀਂ ਮਿਲਾ, ਖੁਦਾ ਦੀ ਕਸਮ ਚਾ ਕੇ ਪਿਆਦਾ, ਜੇ ਅੱਲਾ ਦੇ ਘਰ ਬੈਠੇ ਤਾਂ ਤਾਂ ਖੁਸ਼ ਹੈ, ਹੁਸੈਨ ਦੇ ਘਰ ਬੈਠੇ ਤਾਂ ਤਾਂ। ਬਾਕੀ ਸਭ ਪਰੇਸ਼ਾਨ, ਨਿਭ ਤਾਂ ਵਹਿੰਦੀ ਨਹੀਂ, ਮਗਰ ਐਸੇ ਵਜੂਹਾਤ ਬਣ ਵਹਿੰਦੇ ਨੇ ਜ਼ਿੰਦਗੀ ਗੁਜ਼ਾਰਨ ਦੇ। ਬਿਹਤਰੀਨ ਲਾਈਫ ਉਸ ਬੰਦੇ ਦੀ ਹੈ ਜਿਹਦੇ ਉੱਤੇ ਅੱਲਾ ਹੀ ਰਾਜ਼ੀ ਹੈ, ਚੌਨਈ ਮਾਂ ਹੀ ਰਾਜ਼ੀ ਹੈ ਅਤੇ ਪਿਓ, ਸਿਰ ਉਹ ਹਲਾਵੇ ਜਾਂ ਗਰੀਬ ਦੀ ਜ਼ਬਾਨ ਨਾ ਹੋਵੇ। ਬੱਚਣਾਂ ਦੀ ਜ਼ਿੰਦਗੀ ਹੋਈ ਤੇ ਜੈਂਦੀ, ਹੁਣ ਜ਼ਬਾਨ ਹੋਈ ਤੇ ਸਿਰ ਹਲਾਇਓ, ਬਸ ਇਸ ਤਾਂ ਸਿਰ ਹਲਾਵਣ ਦੀ ਦੇਰ ਅੱਜ, ਬਸ ਮੈਂ ਆਂਦਾ ਦੇਖ ਇਹ ਚਾਸੀ ਚਾ। ਔਲਾਦ ਹੁੰਦੀ ਹੈ ਦੋ ਕਿਸਮ ਦੀ, ਇੱਕ ਨੇਮਤ ਇੱਕ ਰਹਿਮਤ। ਹੁਣ ਇਨਸਾਨ ਦੀ ਖਾਹਿਸ਼ ਹੁੰਦੀ ਹੈ ਸ਼ਾਦੀ ਤੋਂ ਬਾਅਦ ਮਾਲਿਕ ਪੁੱਤਰ ਅਤਾ ਕਰ ਨੇਮਤ, ਸਾਲ ਮਜ਼ਰ ਜਿਵੇਂ ਦੁਆਈ ਮੰਗਦੇ ਰਹੇ ਉਸੇ ਨੇਮਤ, ਸਾਲ ਦੇ ਬਾਅਦ ਅੱਲਾ ਨੇ ਨੇਮਤ ਨਾ ਦਿੱਤੀ, ਰਹਿਮਤ ਦੇ ਕੇ ਮਾਲਕ ਫਰਮਾਇਆ ਤੈਡਾ ਰੂਹ ਆਈ ਪੁੱਤਰ ਤੇ, ਮੈਂ ਇਰਾਦਾ ਬਣ ਗਈ ਰਹਿਮਤ।
مولا عزت عزت مہربانی مہربانی مولا نمازی بنا مولا اچھا بنا مولا عزت دی زندگی گزارن دی تو کو سب خدا توفیق عطا تے دا روح ہے نعمت میرا جو ارادہ بن گیا رحمت ہو سی تو ہوئے جی میں اللہ دا ارادہ ہو سی ان اللہ علی کل شائن قدرت پاور طاقت رکھن والی ذات فقط میں نے مالک خالق دی سال دے بعد وت دعا منگ دے رہے ہو سے نعمت سال دے بعد اللہ وت رحمت دیتی وت نعمت دی دعا منگی وت رحمت ترے دیاں جس گھر جم پویں اگر کوئی اہل سنت بھائی بیٹھے تو انہوں دا چوتھا خلیفہ جڑے شیعہ بیٹھے انہوں دا پہلا امام جڑے سید بیٹھے انہوں دا سونا دادا ساری زبان یارا امام دا معصوم بابا میرا مرشد علی پیا فرمیندے میں ابو طالب دا بچڑا گواہی لے کے پیا دا جس گھر وچ متواتر ترے دھیاں جم پویں اللہ ماں دے گناہ معاف کر دیندا ہے پیو دے گناہ معاف سمجھ آ رہی گزارے دیا نے ود برادری کٹی تھی گئی انہاں کا میاں ہن ساڈا کم ہے تے کو نیک صلاح تے مشورہ دیونا مستو پرنی اچھا جن ان کی تے پوچھ سکتا تواری زبان کوئی نہیں وہ آگے جی بات سارا مشر تو پرنی وہ آگے میاں ایک شادی ہے کئی مصیبت میرے گاٹے پہندے وہ کہا سنا پہ دے بس پرنی ان آکھوں تے سوکھا نبھاؤں اوکھے آسان ہے پیا یار تیری اتنی زمین ہے جائیداد مارکیٹاں پلازے دکاناں یار سیاح بن پرنی ولا کا جو رتن ہے پرنی پی سال دعا منگتے رہے پوتر واسطے اللہ دوجی چو دھی چلی تھی تریجی جی چھین ترے پہلی چو ترے دوجی چو چھین دیا جم بات کٹے تھی گئے پرنی پرنی شو دوت پرنی پوتر وست اللہ اسے جو دی چلی تھی ہوں جڑے اگے آیا نا وہ نہیں آئے بہ آ گئے وہ آ گئے یار میں رات گیا جماعت تے نماز پڑھن مغرب بین میں پیش نماز صاحب کو پوچھے تیرے متعلق ساکو تا میاں نیندر نہیں آتی تیری زمین جائیداد پیسہ سب کا سب بہت پریشان ہے ہوں بھائی مخلوق آ گئی پیش نماز آخ اگر انصاف تے عدل ہوئے ایک شوہر ایک وقت چار بیویاں رکھ سکتے بس پرنی گیا یار اگے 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 کچھ سنا پیا دے واہ بھائی واہ ساکو خالی میں بولیں وہ کوئی گلاواں فٹ تھی گیا وہ چوتھی شادی کیتی ہے چا پوتر واسطے اوندا ایک اپنا نظام ہے وہ چوتھی جو دھی چلیتی ہے پہلی جو پتر چلیتی ہے کہ سمجھ آئی نے کہ سمجھ آئی نے او جڑے سر بیٹھے ہلین دے ہو پہلی جو اللہ پتر چلیتا ہے چوتھی جو مالک دھی چلیتی ہے اور میرا ایمان ہے مالک دی آواز آندی تو اسی تو ودا پرنی نے پتر واسطے میں مرضی دا مالک ہاں میں شادی تے بیویاں دے وچ اولاد نہیں رکھی میں اپنی مرضی دا مالک ہاں میں بغیر شادی دے بغیر شوہر دے پتری دے سکدا اسے کو نبی بنا سکدا ہاتھ بلند کر کے نعرہ حیدری گھبرا گیا ہو تو مکاؤں چاہ یہ ہون بولے ہو جی میں میرا ارادہ ہے میرا تیرے ذہن چے بھی چار شادیاں کرے سے تو پتر مل سی میں اپنی مرضی دا آپ مالک پا
پاور تا میری ذات رکھ دی بھی ہے تا جہان جے کوئی نہ. اولاد دو قسم دیئے، ہک ہے نعمت سیدادہ، ہک ہے رحمت. ہن شادی تو بعد اساد ہے نعمت نے خدمت رحمت کریں دی. سر نہ ہلاؤ نہ آگو بیک نو دیاں تے نو پتر جو ان رو رو کے تے دعائیں منگ منگ کے منگس من تا من من کے مالک پتر دے مالک نعمت نے اللہ دو چنیت دیاں اپنی مرضی تے دتیاں. شوہر دے رون تے ہنجو دی وجہ نال دو پتری چنیت. ہن ساڈا انصاف کے اسا پمپ لوائے نا پٹرول پمپ بیٹے دے نا مارکیٹ بنی چھوٹے پتر دے نا زمین ڈوہاں وڈے پتر دے نا چھوٹے پتر دے نا. رات دے 12 بجے آئے روٹی پکی پئی ہے رحمت اٹھی ہے. یہ ہن بولے اللہ زمین میرا بچڑا سالن گرم تھی ہے وہاں کے بابا کر دیں دی روٹی گرم کھاسا وہاں کے بابا ہن اٹا مل کے پکا دیں دی مہمان آ گئے وہاں کے کوئی گل نہیں ہے جی دیاں اٹھی ہے روٹی چ پکائی. جھاڑو رحمت دیتے ہیں کپڑے رحمت دھوتے ہیں جتی پالش رحمت کیتی ہے. اے پیا دینے مکہ ملے پتر کو لو پوچھتا سہی بھاجی کتھا پئی ہے چستا چا بھی اے بھلی گال کیڑی یہ جو کروڑ روپے دا پمپ لوا دیتے ہیں 2 کروڑ دیاں دکاناں تے مارکیٹاں جو جے کو پوا دیتی ہیں نہیں پوچھو نا عیب تو کوئی نہیں پوچھ تو سکتے بھاجی کتھا پئی ہے تے کیش یہ چاسی تے چا وہ آگے ہوئے موٹر سائیکل کے نال وہ آگے بچڑا پہلی ٹرالی گنے دی ویسی تے خدا دی وہ آگے ٹرالی مرالی کو چھوڑ جے کل سکوٹر نہ آیا تو وہ تو ذمہ وار اسے ونج یہ وہ تو تڑی ہے جنے دیا تلیاں پٹی گیا ہوں کہ ہکو ہے ادھار چاہے تیرے کول منگ میرے کول منگ سکوٹر ٹھلی دی گیرے لے آگی یہ ہائی نعمت رحمت بولی بابا کپڑے گنے نین پیسے کو نہیں وہاں کے کوئی حرج ہی نہیں جنہا حسن وچہ گنے سمجھ آ رہی ہے جنہا حسن نعمت دا مقام اور ہے رحمت دا شان اور ہے. اگر دی دی عزت نہ ہوئے آ رسول کیوں اٹھے تے بابے ہزارا واسطے ہاتھ بلند کر کے حیدری تھوڑا میک دا آواز کھول لو تھوڑی تھی مہربانی. اگر دی دا شان مقام رسپیکٹ عزت نہ ہوئے آ رسول اٹھی ہوئے تے بابے کیوں آ. ترے روپ ہوندے نے ہک رشتے دے ہک مستور دے زندگی دے ترے روپ ہیں. میں داد کو 31 سالہ وچ بطول دی قسم ہے مجلس نہیں سمجھی میں موضوع کو مجلس سمجھی میں نے ہک نہیں تو سا ہزارہ مجلس 1986-87 تو میں شیعہ میں آنی آمان لگا والے صاحب دینا ہزار عمر مجلس میری جیڑی گفتگو ہوئی ہو سی خدا دی قسم چا کے پیادا نہ شریعت دے خلاف ہو سی نہ مزاج دے خلاف. میں اس گفتگو دا عادی اور قائل ہاں بھویں جیڑا بندہ 7 گھنٹے جو مجلس وچ بیٹھے ممبر والے دا پڑھن والے دا حق کے ایسی گفتگو کرے گھر جو ونجے لازت سوچے میں 8 گھنٹے کتھا گیا تے جے کو تساں واہ واہ سمجھے دے وے تے وڈی مجلس خدا دی قسم ہے میں اپنی تے آ ونجا ای میں چا کے تو کو چھت وچ بیٹھا مارا با تساں جڑے مرضی آ کے بکاس کہندا میں داد کو مجلس نہیں سمجھیندا قبلہ میں موضوع کو مجلس. ایک عورت دے ترے روپ ہوندے نے پیو دے گھر رہی ہے رحمت. بلکہ اس جملے کو انج کیوں نہ آکھاں شاہ جی جو لطف آ جائے حسین دی اماں پئی فرمائندی ہے جس کنیز جس وفادار میری کنیز دا روح ہوئے
ਕਿ ਕਿਆਮਤ ਵਾਲੇ ਦੀ ਜੰਨਤ ਦੇ ਮੇਨ ਗੇਟ ਤੇ ਹਸਨੈਨ ਦੀ ਅੰਮਾ ਸਾਡਾ ਇਸਤਕਬਾਲ ਕਰੇ, ਮਖਦੂਮਾ ਵਾ ਸਨੀਆ ਦੇ ਕੇ ਪਿਆ ਦੀਏ, ਤ੍ਰੈ ਰੂਪਾਂ ਵਿੱਚ ਮੇਰੀ ਸੀਰਤ ਉੱਤੇ ਅਮਲ। ਤੁਹਾਡੀ ਆਵਾਜ਼ ਨਹੀਂ ਆਈ, ਉੱਚੇ ਬੋਲੇ ਕਰੋ। ਤ੍ਰੈ ਰੂਪਾਂ ਵਿੱਚ ਮੇਰੀ ਸੀਰਤ ਤੇ ਅਮਲ। ਪਿਓ ਦੇ ਘਰ ਇੰਜ ਰਾਵੇ ਜਿਵੇਂ ਮੈਂ ਰਹੀ ਹਾਂ 9 ਸਾਲ ਮੁਸਤਫਾ ਦੇ ਘਰ। ਪਿਛਲੇ ਜਾਗੋ ਯਾਰ, ਪਿਛਲੇ ਜਾਗੋ, ਸਾਰਾ ਮਜਮਾ ਜਾ ਕੇ ਸੁਣ। ਸ਼ਾਦੀ ਹੋ ਜਾਏ ਸ਼ੌਹਰ ਦੇ ਘਰ ਇੰਜ ਰਾਵੇ ਜਿਵੇਂ ਮੈਂ ਰਹੀ ਹਾਂ ਮੁਰਤਜ਼ਾ ਦੇ ਘਰ, ਤੇ ਅੱਲਾ ਔਲਾਦ ਦੇਵੇ ਇਵੇਂ ਪਾਲੇ ਇਵੇਂ ਪਰਵਰਿਸ਼ ਕਰੇ ਬੀਬੀ ਆਦੀ ਜਿਵੇਂ ਮੈਂ ਹੁਸੈਨ ਪਲੇ। ਮੈਂ ਪੀਰ ਖਿਜ਼ਰ ਸ਼ਾਹ ਕਲਮਾ ਭਰ ਕੇ ਪਿਆ ਦਾ ਲਾ ਇਲਾਹਾ ਇਲਾਹ ਮੁਹੰਮਦੁਰ ਰਸੂਲੁੱਲਾ ਅਲੀਉਨ ਵਲੀ। ਤਾਲਿਬ ਇਲਮ ਬੈਠੇ ਦਰਸਾਂ ਦੇ, ਮੈਂ ਸ਼ਰੀ ਕਸਮ ਚਾ ਕੇ ਪਿਆ ਦਾ ਵੱਲਾਹ ਬਿੱਲਾ ਸੁਮਾ ਤੱਲਾ, ਮੈਂ ਉਸ ਖਨਜ਼ੀਰ ਦਾ ਹੱਥ ਖਿੰਨਣਾ ਹੀ ਹਰਾਮ ਸਮਝੇ ਨਾ ਜਿਹੜਾ ਕੁੱਤਾ ਪਿਓ ਤੇ ਮਾਂ ਦਾ ਗੁਸਤਾਖ। ਅਗਰ ਮੈਂ ਕੋ ਨਹੀਂ ਪਤਾ ਤਾਂ ਖਨਜ਼ੀਰ ਦਾ ਮੈਂ ਹੱਥ ਗਿਣ ਖੜੋਤਾ ਤਾਂ ਮਦਰ ਜਿਵੇਂ ਵੱਖਰੀ ਗੱਲ, ਪਰ ਮੈਂ ਐਸੇ ਕੁੱਤੇ ਦਾ ਮੈਂ ਹੱਥ ਗਿਣਨਾ ਹਰਾਮ ਸਮਝੇ ਨਾ। ਮੈਂ ਕੋ ਪਰੇ ਚਾ ਕੁਛ ਸਮਝਾਵੇ ਜਿੰਨਾ ਜਾਇਆ ਉਹਨਾਂ ਦਾ ਨਹੀਂ, ਯਾਰਾਂ ਦਾ ਕਿਵੇਂ ਯਾਰ। ਜਿੰਨਾ ਜਾਇਆ ਉਹਨਾਂ ਦਾ ਇਹ ਨਹੀਂ, ਮੈਂ ਦੇਖ ਹੀ ਨਾ ਸਕਦਾ ਉਸ ਕੁੱਤੇ ਦੀ ਐਸੀ ਸੂਰਤ ਜਿਹੜਾ ਗੁਸਤਾਖੇ ਵਾਲਿਦੈਨ ਹੈ। ਅਲੀ ਜੈਸੀ ਹਸਤੀ ਪਈ ਫਰਮੈਂਦੀ ਹੈ ਪਿਉ ਕਾਫਿਰ ਜੋ ਵੀ ਇੱਜ਼ਤ ਕਰਦਾ ਨਾ ਪਿਉ ਹੀ। ਸ਼ਹਿਨਸ਼ਾਹ ਪੈ ਫਰਮੈਂਦੇ ਮਾਂ ਕਾਫਰ ਜੋ ਵੀ ਤੂੰ ਇੱਜ਼ਤ ਕਰ, ਤੇਰੀ ਮਾਂ ਹੈ। ਉੱਚਾ ਨਬੋਲੀ ਅਲੀ ਪਿਆ ਦੇ ਮੈਂ ਨਹੀਂ ਪਿਆ ਦਾ। ਖਿਜ਼ਰ ਸ਼ਾਹ ਜੀ ਤੁਹਾਡਾ ਸੋਹਣਾ ਤੇ ਨਫੀਸ ਦਾਦਾ ਬੈਠਾ ਫਰਮੈਂਦੇ ਮਾਂ ਕਾਫਰੋ ਵੀ ਇੱਜ਼ਤ ਕਰ, ਪਿਓ ਕਾਫਿਰੋ ਵੀ ਇੱਜ਼ਤ ਕਰ। ਨਾ ਪਿਓ ਦੇ ਸਾਹਮਣੇ ਉੱਚਾ ਬੋਲੇ, ਨਾ ਮਾਂ ਦੇ ਸਾਹਮਣੇ ਉੱਚਾ ਬੋਲੇ, ਨਾ ਪਿਓ ਤੇ ਮਾਂ ਦੇ ਅੱਗੂ ਟੁਰੇ, ਨਾ ਬਰਾਬਰ ਟੁਰੇ, ਭਾਵੇਂ ਕਾਫਿਰ ਕਿਉਂ ਨਾ ਹੋਵੇ। ਅਲੀ ਪਿਆ ਫਰਮੈਂਦੇ ਇੱਕੇ ਗੱਲ ਦਾ ਖਿਆਲ ਰੱਖੇ, ਇਸ ਨੂੰ ਮੈਂ ਅਮਰ ਸਮਝਾਂ, ਮੈਂ ਅਲੀ ਦਾ ਹੁਕਮ ਸਮਝ। ਜਦੋਂ ਪਿਓ ਤੇ ਮਾਂ ਆਖਰੀ ਨਾ ਦੀਨ ਇਸਲਾਮ ਛੋੜ ਤੇ ਮੁਹੱਬਤ ਅਲੀ ਛੋੜ, ਮੈਂ ਅਲੀ ਪਿਆ ਦਾ ਮਿੰਟ ਨਾ ਲਾ ਮਾਂ ਛੋੜ ਪਿਓ ਛੋੜ। ਮਾਂ ਤਾਂ ਖੈਰ ਮਾਂ ਜੋ ਆਉਂਦੀ। ਰਸੂਲ ਕੋਲ ਇੱਕ ਬੰਦਾ ਆਇਆ, ਉਹ ਆ ਕੇ ਪਿਓ ਤੇ ਮਾਂ ਦੀ ਇੱਜ਼ਤ ਕਿਵੇਂ ਕਰਾਂ, ਕਹਿੰਦੀ ਜ਼ਿਆਦਾ ਫਰਮਾਇਆ ਮਾਂ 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 ਮਾਂ। ਇੱਕ ਦਫਾ ਨਬੀ ਆਖੇ ਪਿਓ ਹਲਾਓ ਸਿਰ, ਟਾਈਮ ਹੀ ਹੋਈ। 4 ਦਫਾ ਬਤੂਲ ਦੇ ਬਾਬੇ ਆਖੇ ਮਾਂ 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 ਮਾਂ। ਇੱਕ ਦਫਾ ਨਬੀ ਆਖੇ ਹੁਣ ਤਾਂ ਹਾਲਾਤ ਜੋ ਬਦਲ ਗਏ, ਤੁਸੀਂ ਬੜੀਆਂ ਸ਼ਈਆਂ ਹੋ, ਬੜੇ ਸਿਆਣੇ ਹੋ, ਸ਼ੀਆ ਮਿਆਣੀਆਂ, ਇਹ ਹਕੀਕਤ। ਮੈਂ ਖੁਸ਼ਾਮਤ ਨਹੀਂ ਕਰ ਰਿਹਾ, ਨਾ ਮੇਰੀ ਆਦਤ ਹੈ ਬਤੂਲ ਦੀ ਕਸਮ ਹੈ, ਨਾ ਮੈਨੂੰ ਕੋਈ ਜ਼ਰੂਰਤ ਹੈ। ਮੈਂ ਤਾਂ ਸੱਚ ਬੈਠਾ ਨਾ, ਹੁਣ ਹਾਲਾਤ ਬਦਲ ਨਹੀਂ ਗਏ। ਇਹ ਜਿਹੜੇ 70 ਜਾਂ 70 ਤੋਂ ਉੱਤੇ ਬੈਠੇ ਇਨ੍ਹਾਂ ਕੋਲ ਕੋ ਨਿਆਂ ਗਿਣ ਕੇ ਕੁਰਾਨ ਚਵਾ ਕੇ ਮੇਰੀ ਗੱਲ ਦੀ ਤਸਦੀਕ ਕਰਵਾਵੇ ਚਾਹ, ਜਦੋਂ ਇਹ ਬਹਿਰ ਵਹਿੰਦੇ ਹਨ ਮਾਂ ਕੋਲ ਦੁਆ ਮੰਗਾਉਂਦੇ ਹਨ। ਹੁਣ ਹੁਣ ਮਾਂ ਚੁ ਬੈਠੀ ਸਵਾਣੀ ਕੋਲ ਖੜੇ ਦੁਆ ਫਰਮਾਏ। ਓਏ ਦੁਆ ਜੋ ਫਰਮਾਵੇ ਵਹਿੰਦਾ ਕਿੱਡੇ ਪਿਆ, ਉਹ ਆਖੇ ਲਾਹੌਰਾਂ ਚ। ਕਿਉਂ ਆਖੇ ਬਸ ਮਜ਼ਦੂਰੀ ਤੇ ਜਾਂ ਕੋਈ ਸਰਵਿਸ ਲੱਭ ਪਈ ਇੰਟਰਵਿਊ। ਮੈਂ ਆਖੇ ਬੀਵੀ ਕੋਲ ਦੁਆ ਕਹਿੰਦੀ, ਪੂਜਿਆਂ ਦੇ ਕੋਲ ਦੁਆ ਮੰਗੀ ਮੰਗਵਾਈ ਤੇ ਕੰਡ ਥਪਾਈ ਵੈਂਦਾ ਜਣਾ। ਉਹ ਆਖੇ ਡੂ ਪਰਸ ਡੂ ਜੁੱਤੀਆਂ ਡੂ ਜੋੜੇ ਕੱਪੜਾਂ ਦੇ ਹੋ ਨਹੀਂ ਤਾਂ ਘਰ ਵੱਲੇ ਨਹੀਂ ਤਾਂ ਬਾਈਪਾਸ ਦੇਖ ਜੋ ਦੁਆ ਕੀਤੀ। ਬਾਹਰ ਜੋ ਨਿਕਲਿਆ ਤਾਂ ਮਾਂ ਬੈਠੀ ਸੋ ਸ਼ਰਮ ਕੁਛ
ਅੰਮਾ ਤੈਨੇ ਵਾਸਤੇ ਕੇਸ਼ ਕੇ ਨਾ ਵਾ ਮੂੰਹ ਚੁੰਮ ਕੇ ਆਖਾ ਤੂੰ ਵੱਲਾ ਵੇ ਖੈਰ ਨਾਲ ਹਰ ਮਾਂ ਮਾਂ ਅਗਰ ਮੈਂ ਮੌਜੂ ਮਾਂ ਵਿੱਚ ਪੀ ਐਚ ਡੀ ਆਪਣੇ ਆਪ ਕੋ ਆਖਾਂ ਤਾਂ ਘੱਟ ਅਗਰ ਲਫਜ਼ ਮਾਂ ਮੇਰਾ ਮੌਜੂ ਹੋਵੇ ਬਤੂਲ ਦੀ ਕਸਮ ਹੈ ਤੇ ਮਜਲਸੀ 40 ਹੋਵੇ ਤੇ ਹਰ ਮਜਲਿਸ ਦਾ ਟਾਈਮ 2 ਘੰਟੇ ਹੋਵੇ ਘੰਟੇ ਹੀ ਥੋੜੇ ਨੇ ਤੇ ਡੀ ਥੋੜੇ ਮਾਂ ਮਾਂ ਅੱਛਾ ਮਾਂ ਦੀ ਆਦ ਤਹਫਜ਼ ਔਲਾਦ ਦਾ ਨਾਮ ਹੈ ਮਾਂ ਓਲੇ ਦਾ ਨਾਮ ਹੈ ਮਾਂ ਅੱਛਾ ਜਿਤਨਾ ਪੁੱਤਰ ਨਲਾਇਕ ਹੋਵੇ ਉਤਨੀ ਦੁਆ ਲੁਤ ਸੋਹਣਾ ਬਿਹਤਰੀਨ ਹੀ ਵੇ ਬਤੂਲ ਦੀ ਕਸਮ ਸ਼ਿਕਾਇਤ ਨਹੀਂ ਕਰਦਾ ਸੋਹਣਾ ਚੰਗਾ ਹੀ ਵੇ ਲੁਤਫ ਨਹੀਂ ਵੇ ਲਿਆ ਜੋ ਮੈਂ ਕੇ ਆਖ ਪੁੱਤਰ ਨਲਾਇਕ ਮਾਂ ਦੀ ਦੁਆ ਵੱਧਦੀ ਗਈ ਵੱਧਦੀ ਗਈ ਵੱਧਦੀ ਮਾਂ ਐਸੀ ਸਲਵਾਤ ਪੜੋ ਕਿ ਤਾਜ਼ੇ ਜ਼ਵਾਰ ਇਮਾਮ ਹੁਸੈਨ ਦੇ ਜ਼ਾਕਿਰ ਆਲਮ ਬੱਟੀ ਵੀ ਤਸ਼ਰੀਫ ਗਿਨਾਵੇਂ ਬੁਲੰਦ ਆਵਾਜ਼ ਵਾ ਜਿਵੇਂ ਜਿਵੇਂ ਆਉਂਦੇ ਵੈਸੇ ਨੇ ਜ਼ਾਕਿਰ ਮੈਡਾ ਘੰਟਾ ਵੱਧਦਾ ਵੈਸੇ ਬਸ ਆਖਰੀ ਬਾਤ ਖਤਮ ਮੇਰਾ ਮੈਂ ਕੀ ਹਾਲ ਹੈ ਜ਼ਵਾਰ ਸਾਹਿਬ ਠੀਕ ਸਿਹਤ ਵੀ ਠੀਕ ਹੈ ਅੱਲਾ ਸਲਾਮਤ ਬਸ ਆਖਰੀ ਬਾਤ ਖਤਮ ਪੁੱਤਰ ਹੱਥ ਨਹੀਂ ਗਿੰਦਾ ਔਰਤਾਂ ਪੜੋਸੀਆਂ ਗਵਾਂਢਣੀਆਂ ਕਿ ਕੋਨੇ ਵੀ ਬੋਲੇਂਦਾ ਮੌਰਨ ਫੌਰਨ ਮਾਂ ਲਫ਼ਜ਼ ਤਬਦੀਲ ਕਰਕੇ ਬੋਲੀ ਉਹ ਕਹੇ ਹਯਾਤੀ ਹੋ ਇਸ ਬਹੁਤ ਚੰਗੇ ਜਲਦੀ 'ਚ ਵਧਾਓ ਸੀ ਸਿਰ ਨਹੀਂ ਹਿਲਾਉਣਾ ਉਹ ਅੱਗੇ ਪੁੱਤਰ ਬਣ ਗਏ ਪਟਵਾਰੀ ਕੁਛ ਤਾਂ ਬੈਠੀ ਜਿੱਥਾਂ ਪੇਰ ਹੋਵੇ ਉੱਥਾਂ ਹੀ ਖੈਰ ਹੋਵੇ ਮੇਰੀਆਂ ਅੱਖੀਂ ਦੀ ਠੰਡਕ ਮਾਰ ਪੁੱਤਰ ਮੁਲਤਾਨ ਆ ਕੇ ਆਰ ਪੀ ਓ ਲੱਗ ਗਈ ਪੁਲਿਸ 'ਚ ਡੀ ਆਈ ਜੀ ਆਰ ਪੀ ਓ ਖੁਸ਼ ਬੈਠੀ ਮਾਂ ਮੈਦਾ ਪੁੱਤਰ ਮੁਲਤਾਨ ਆਰ ਪੀ ਓ ਮੈਦਾ ਬੇਟਾ ਡੀ ਸੀ ਓ ਮੁਲਤਾਨ ਲੱਗਾ ਹੋਇਆ ਮੈਦਾ ਪੁੱਤਰ ਵਜ਼ੀਰ ਆਲਾ ਬਣ ਗਈ ਪੰਜਾਬ ਦਾ ਮੈਦਾ ਪੁੱਤਰ ਵਜ਼ੀਰ ਆਜ਼ਮ ਬਣ ਗਏ ਪਾਕਿਸਤਾਨ ਮੁਲਕ ਦਾ ਮੈਦਾ ਪੁੱਤਰ ਮੁਲਕ ਦਾ ਸਦਰ ਬਣ ਗਏ ਮੈਦਾ ਹਾਂ ਨਾ ਦੁੱਖੇ ਖਿਜ਼ਰ ਸ਼ਾਹ ਜਿਹਦੀ ਜ਼ਬਾਨ ਹੋਵੇ ਤੇ ਹੁਣ ਸਿਰ ਹਿਲਾਇਓ ਅਲੀ ਔਰ ਰਸੂਲ ਪੁੱਛਦੇ ਮੈਂ ਕੁਝ ਨਾ ਸਾਂ ਮਦੀਨੇ ਦੀਆਂ ਔਰਤਾਂ ਜਿਹੜੇ ਜ਼ਹਰਾ ਕੋਲ ਆ ਕੇ ਬਾਵੇ ਨਾ ਦੀ ਰਸੂਲ ਦੀ ਸਰ ਉੱਚਾ ਕਰਕੇ ਆਖਿਆ ਅੱਲਾ ਨੂ ਨਿਤਿਨ ਜਵਾਨਾਂ ਨੇ ਜੰਨਤ ਸਰਦਾਰ ਆਤਾ ਸਾਰੇ ਬੋਲੋ ਹੈਦਾਰੀ ਮਾਂ ਤਰੇ ਚੀਜ਼ਾਂ ਜ਼ਿੰਦਗੀ ਵਿੱਚ ਨਾ ਛੋੜੇ ਮੇਰੀ ਅਰਜ਼ੀ ਮੇਰਾ ਹੁਕਮ ਹੈ ਨਮਾਜ਼ ਜ਼ਿੰਦਗੀ ਵਿੱਚ ਨਹੀਂ ਛੋੜ ਅਲੀਯੁਨ ਵਲੀਉੱਲਾ ਵਿਲਾਇਤ ਅਲੀ ਮਰ ਵਣੇ ਨਾ ਛੋੜ ਇਮਾਮ ਹੁਸੈਨ ਦੀ ਮਾਤਮਦਾਰੀ ਅਜ਼ਾਦਾਰੀ ਨਹੀਂ ਛੋੜ 75 ਦਿਹਾੜੇ ਮਾਂ ਜ਼ੈਨਬ ਦੀ ਸੱਜੇ ਹੱਥ ਨਾਲ ਤਸਬੀਹ ਲਾਈ ਪੰਝੱਤਰ ਦਿਹਾੜੇ 95 ਦਿਹਾੜੇ ਸੱਜੇ ਹੱਥ ਨਾਲ ਮਾਂ ਹਸਨੈਨ ਦੀ ਪੀਰ ਖਿਜ਼ਰ ਅਗਰ ਸ਼ੀਆ ਮਿਆਣੀ ਨਾ ਹੋਇਆ ਤੇ ਪਾਕਿਸਤਾਨ ਦੀ ਕੋਈ ਜਾਂ ਹੋਇਆ ਮੇਰੀ ਵੈਦ ਪੜ੍ਹ ਦੇਵਾਂ ਤੁਹਾਡੇ ਮਿਜ਼ਾਜ ਜਿਵੇਂ ਮੈਂ ਜਾਣਦਾ ਥੋੜੇ ਬੰਦੇ ਜਾਣਦੇ ਉਸ ਹੁਣ ਜੈ ਹੈ ਨਕੀਤੀ ਬਤੂਲ ਦੀ ਕਸਮ ਹੈ ਲੁਕ ਗਿਣ ਕੇ ਵੈਸਾ ਇਹ ਹੱਥ ਰੱਖਦੀ ਹੈ ਇੱਥਾਂ ਉੱਤੇ ਖੱਬੇ ਹੱਥ ਦਾ ਜ਼ੋਰ ਦੇ ਮਾਰ
ਰਲ ਕੇ ਉਹਨੇ ਕਰੋ ਤਾਂ ਰਲ ਕੇ ਅਗਲੇ ਪਿੱਛੇ। ਇਹੋ ਜੁਮਲਾ ਮੈਂ ਕੋਟ ਸੁਲਤਾਨ ਆਖਾ ਡਾਕਟਰ ਫਕੀਰ ਹੁਸੈਨ ਅੱਗੋਂ ਬੈਠਾ, ਮੁਹਰਮ ਦੀ ਯਕਮ ਆਈ ਪਹਿਲੀ ਆਈ, 25 ਤੋਂ 30 ਹਜ਼ਾਰ ਜਨੋ ਮਰਦ ਦਾ ਇਸ਼ਤਮਾ, ਸ਼ਾਹ ਉੱਠੀ ਖੜੋ ਤਾ। ਮੈਂ ਕੋ ਨੇਕ ਕੇ ਆਂਦੇ ਹਾਜੀ ਸਾਹਿਬ ਜ਼ੋਰ ਕਿਉਂ ਡੇ ਬੰਦ। ਮੈਂ ਦੱਸਣ ਲੱਗਾ ਸ਼ਾਹ ਫੌਰਨ ਆਖਾ, ਤੁਸੀਂ ਜ਼ਾਕਿਰ ਹੋ, ਮੈਂ ਡਾਕਟਰ ਹਾਂ, ਦੁਨੀਆਂ 'ਚ ਪੜ੍ਹਦਾ ਨੋਤਕੀ, ਕਿਥਾਂ ਹੀ ਕੋਈ ਡਾਕਟਰ ਜਾਂ ਅੱਛਾ ਹਕੀਮ ਬੈਠਾ ਹੋਇਆ। ਮੇਰੀ ਉਸੇ ਵੇਲੇ ਤਈਦ ਫਰਮੈਸੀ, ਮੈਂ ਕਿ ਫਰਮਾਓ। ਸ਼ਾਹ ਰੋ ਕੇ ਆਖਾ, ਹਾਜੀ ਸਾਹਿਬ ਜਿਹਦੀਆਂ ਪਸਲੀਆਂ ਤਰੁੱਟੀਆਂ ਹੋਈਆਂ ਹੋਣ, ਉਹ ਸਾਹ ਗਿਣਦੇ ਦਰਦ السلام مولا نوازی بسم اللہ اللہ بچہ دے دے بسم اللہ اللہ یاد دے فرماون لگے میں ڈردا کھڑو تو اگر اجازت دے ہو تاں جی ایک روایت پڑھا چا بولو تانوں زہرا دا واسطے جے زبان نہیں تے بول لایا قرآن میں نے سر تے رکھ 28 سفر کو رسول ٹرے یار ربیع الاول کو پیو دی قبر تے مٹھا رکھ کے آدی بابا مینوں لک کھا گئی ہے جو مینوں دھیاں دے سامنے ماریا نے بابا مینوں درد کھا ਹਾਈ ਜੁਮਾ ਟੈਮ ਹਾਈ ਪੇਸ਼ੀ ਦੀ ਗਿਰਦਾ ਹੁਣ ਮਰਦੇ ਉੱਤ ਮਰ ਵਜੋ ਮੈਂ ਕਿਵੇਂ ਲੁਕਾਵਾਂ ਤੈਕੂ ਦੇਖਾ ਜਾਂ ਗੁਰਬਤ ਜ਼ਹਰਾ ਦੇਖਾਂ। ਯਕੀਨ ਕਰੈ ਸੈਯਦਾਦਾ ਤੁਹਾਡੀ ਜਦ ਦੀ ਕਸਮ ਹੈ, ਅਲੀ ਅੰਦਰ ਵੜੈ ਇਹ ਹੱਥ ਇੱਥਾਂ ਖੱਬਾਤ ਕੰਧ ਤੇ ਰੱਖ ਕੇ ਅਲੀ ਦਾ ਚਿਹਰਾ ਦੇਖ ਕੇ ਮਾਂ ਹਸਨੈਨ ਦੀ ਰੋਣ। ਅਲੀ ਫਰਮੈਂਦਨ ਕਿਉਂ ਰੋਂਦੀ ਹੈ? ਆਦੀ ਯਾ ਅਲੀ ਪੰਜਵਾਂ ਨਹੀਂ ਹੈ ਰੋਂਦੇ ਕਿਉਂ? ਖੈਰ ਤੇ ਆਦੀ ਮੈਂ ਕੋ ਫਿਜ਼ਾ ਦੱਸੇ ਇਹ ਸੱਚੇ ਬਾਜ਼ਾਰ ਵਜੋ ਬੰਦੇ ਸਲਾਮ ਨਹੀਂ। ਅਲੀ ਫਰਮੈਂਦਨ ਜ਼ਹਰਾ ਮੈਂ ਸਲਾਮ ਕਰਾਂ ਕੋ ਜਵਾਬ ਰੋਣੇ ਤਾਂ ਜ਼ਰਾ ਰਲ ਕੇ ਰੋਵੋ ਕਿ ਪਤਾ ਤੁਹਾਡੇ ਤੁਹਾਡੇ ਸੁਭਾਨ ਹਯਾਤੀ ਮੇਰਾ ਸੋਹਣਾ ਜਵਾਨੀ ਮੈਂ ਸਲਾਮ ਕਰਾਂ ਜਵਾਬ ਬਸ ਖਤਮ। ਤਬੀਅਤ ਅਲੀਲ ਥੀ। ਹਸਨੈਨ ਜੀ ਨਾਨੇ ਦੀ ਕਬਰ ਤੇ ਵਜੋ, ਮੇਰੀ ਸਿਹਤ ਵਾਸਤੇ ਦੁਆ ਮੰਗ। ਤੁਸੀਂ ਹਾਏ ਨਹੀਂ ਕੀਤੀ ਜ਼ਹਰਾ ਤੇ ਰਸੂਲ ਦੀ ਧੀ ਤੇ ਹੁਸੈਨ ਦੀ ਅਮਨ ਦੀ ਗੁਰਬਤ ਤੇ ਹਾਏ ਨਹੀਂ ਕੀਤੀ? ਕਿਉਂ ਨਹੀਂ ਹੈ ਕਰ ਹਸਨੈਨ ਨਾਨੇ ਕੋਲ ਵਜੋ ਮੇਰੀ ਸਿਹਤ ਵਾਸਤੇ ਦੁਆ। ਯਕੀਨ ਕਰੈ ਮਾਤਮੀਓ ਅਮੀਰ ਕਬਰ ਦੇ ਖੱਬੂ ਬੈਠੇ ਗਰੀਬ ਅੱਲਾ ਜਾਣੇ ਇਹ ਚੰਦ ਬੰਦੇ ਰਹਿ ਗਏ। ਅਮੀਰ ਸੈਯਦਾਦਾ ਹੱਥ ਉੱਚੇ ਕੀਤੇ ਨੇ, ਗਰੀਬ ਬਾਈ ਖੋਲ ਕੇ ਨਾਨੇ ਦੀ ਕਬਰ ਨੂੰ ਸ਼ਬੀਰ ਹਾਨ ਅੱਖਾਂ ਵਸ ਪਈਆਂ। ਹੁਸੈਨ ਦੀ ਆਵਾਜ਼ ਪਈ ਆਉਂਦੀ ਹੈ ਨਾਨਾ ਦੀ ਕਬਰ ਹੱਲੀਏ ਜਵਾਬ ਨਹੀਂ ਆਇਆ ਡੂ ਜਵੈਣ ਨਾਨਾ ਮੈਂ ਹੁਸੈਨ
ਨੈਣ ਨਾਨਾ ਜਿਹਦੀ ਵਜ੍ਹਾ ਨਾਲ ਸਜਦਾ ਵਧਾਇਆ ਇਸ ਬੱਚੇ ਤੋਂ ਗਿਣ ਕੇ ਖੜੋਤੇ ਸ਼ੀਆ ਸੁੰਨੀ ਤੱਕ ਆਸ਼ੀਆ ਮਿਆਣੀ ਵਾਲ ਹਰ ਸਾਹਿਬ ਇੱਜ਼ਤ ਇਨਸਾਨ ਪੀਰ ਖਿਜ਼ਰ ਸ਼ਾਹ ਇਹੋ ਪੁੱਛਾਕ ਸੀ ਹਾਜੀ ਸਾਹਿਬ ਠੀਕ ਖੜਿਆ ਦਿਨ ਹਕੀਕਤ ਹੀ ਵੇ ਅਗਰ ਬੱਚੇ ਕਿਬਲਾ ਛੋਟੇ ਹੋਣ ਤੇ ਮਾਤਮੀਆਂ ਪਹਾੜ ਮੁਸੀਬਤਾਂ ਦੇ ਆਉਣ ਹਕੀਕਤ ਜ਼ਿੰਦਗੀਆਂ ਵੀ ਬੱਚਣਾ ਦੀ ਜਦਾ ਖਾਨਦਾਨ ਦੇ ਬਜ਼ੁਰਗ ਬਾਲ ਮਿਲ ਸੀ ਉਹਦੀ ਝੋਲੀ ਬਾਈ ਗੱਲ ਜਪੈ ਸੀ ਦਿਗਲੀ ਤੇ ਗਿਣ ਗਿਣ ਕੇ ਦੁੱਖਾਂ ਦੇ ਹਾਲ ਸੀ ਹੁਣ ਪੱਥਰ ਦਾ ਦਿਲ ਤਾਂ ਕੰਡ ਕਰ ਬੈ ਚਾਰ ਵੈਣਾ ਤੱਕ ਹੋ ਲੈ ਰੁਣੈ ਪੰਜਵੇਂ ਵੈਣ ਤੋਂ ਪਹਿਲੇ ਹੁਸੈਨ ਨਾਨੇ ਦੀ ਕਬਰ ਤੇ ਮੱਥਾ ਰੱਖੈ ਅਗਲ ਮਾਰ ਗਿਆ ਦੇ ਨਾਨਾ ਤੇਰੇ ਟੁਰਨ ਦੀ ਦੇ ਨਹੀਂ ਮੇਰੀ ਮਾਂ ਨੂੰ ਮਾਰਿਆ ਹਾਂ ਬਲਦਾ ਹੋਇਆ ਦਰਵਾਜ਼ਾ ਮੇਰੀ ਮਾਂ ਤੇ ਗਿਰਾਇਆ ਆਖਰੀ ਜੁਮਲਾ ਮੈਂ ਜ਼ਾਕਰੀ ਨੀ ਮਰਵਾਉਣੀ ਹੁਣ ਦੇਖ ਸਾ ਖਿਜ਼ਰ ਸ਼ਾਹ ਕਿਸ ਕਿਸ ਅੱਖ ਤੇ ਮੋਹਰ ਲੱਗੀ ਹੋਈ ਹੈ ਅੱਜ ਮਰਦੇ ਹੋ ਤਾਂ ਸ਼ੀਆ ਮਿਆਣੀ ਵਾਲਿਓ ਮਰ ਜਾਓ ਸ਼ਾਹ ਜੀ ਅੱਜ ਮੈਨੂੰ ਕਹਿੰਦਾ ਨਾ ਇਹ ਉਹ ਵੈਣੇ ਜਿੱਤਾ ਹਸਨ ਅਮੀਰ ਹਯਾਤੀਓ ਵੀ ਮੂੰਹ ਤੇ ਮਾਤਮ ਕੀਤਾ ਹੁਸੈਨ ਦੀ ਆਵਾਜ਼ ਪਿਆਦੀ ਨਾਨਾ ਇੱਕ ਬੰਦੇ ਮੇਰੀ ਮਾਂ ਨੂੰ ਤਮਾਸ਼ਾ ਮਾਰਾ ਪੰਦਰਾਂ ਮਿੰਟ ਜ਼ਹਰਾ ਗੋਸ਼ਵਾਰਾ ਗੁਲੇ ਦੀ ਰਹੀ ਆਈ ਇਹ ਹੁਣ ਉਹਨੇ ਨਜ਼ਾਦਾਰ ਮਦਨੋ ਮੰਦਰ ਬਲਾ ਦੇ ਅਗਲਾ ਵੈਣ ਜੇ ਸਮਝ ਆਈ ਹਯਾਤੀਓ ਵੀ ਹੁਣ ਤਾਂ ਨਹੀਂ ਏ ਜੇ ਸਮਝ ਆਈ ਭਾਈ ਜਾਨ ਮਜਮਾ ਰਾਤੀ ਵੀ ਰੋ ਸੀ ਰੋ ਰੋ ਕੇ ਬੈਠਾ ਦੇ ਨਾਨਾ ਜੈ ਹੱਥ ਕੋ ਛੁਮਦਾ ਆਉਂਦੀਆਂ ਅਗਲੀਆਂ ਤਰੁੱਟ ਅਗਲਾ ਵੈਣ ਨਾਨਾ ਮੇਰੇ ਬਾਬੇ ਨੂੰ ਦਰਬਾਰ ਲੈ ਗਿਆ ਅਗਲਾ ਵੈਣ ਇਹੋ ਜਿਹਾ ਕੀਤਾ ਜ਼ਿੰਦਗੀ ਹੋਈ ਜੋ ਨਬੀ ਦੀ ਕਬਰ ਐਰਾ ਤੱਕ ਹਲੀ ਹੈ ਰੋ ਰੋ ਕੇ ਬੈਠਾ ਦਿਓ ਮੇਰਾ ਸੋਹਣਾ ਨਾ ਬੁਲੇਂਦਾ ਜੋ ਨਹੀਂ ਮੈਂ ਕੋਈ ਪੂਰੀ ਜ਼ਿੰਦਗੀ ਥਾਈ ਰਵਣਾ ਕਮਰ ਤੱਕ ਬੈਰੈਨ ਬਚਣਾ ਨੂੰ ਹਾਲ ਲਾ ਪਰ ਮੈਂ ਦਰਗਾਰ ਵੱਲ ਵਜੋ ਮਰ ਗਈ ਉਜੜ ਗਇਓ ਮੇਰੀ ਦੀ ਇਹ ਤਾਂ ਕਰਬਲਾ ਨਹੀਂ ਬਣ ਗਈ ਹੱਥ ਨਾ ਬੰਦ ਬਿਸਮਿਲ੍ਲਾ ਸੈਯਦੋ ਹੱਥ ਨਾ ਬੰਦ ਕਰੋ ਹੁਕਮ ਕੀਤਾ ਕਰੋ ਮਾਤਮੀ ਔਰ ਅਦਾਦਾਰ ਦੇ ਬੜਾ ਮਕਾਮ ਹੈ ਸ਼ਾਹ ਜੀ ਬੜੀ ਸ਼ਾਨ ਨਹੀਂ ਨੂਹੇ ਮੇਰਾ ਘਰ ਹੈ ਮੈਂ ਤੁਹਾਡਾ ਆਗਾ ਜੀ ਅਲੀ ਹੁਸੈਨ ਦੀ ਲਜ਼ਿੰਦਗੀ ਕਰੇ ਉਹਨਾਂ ਦੇ ਦਰਸ ਤੁਹਾਡਾ ਪੜ੍ਹਦਾ ਮੀ ਉਸਤਾਦ ਉਲ ਉਲਮਾ ਜਿਵੇਂ ਹੁਸਨ ਪੜ੍ਹਾ ਅਲਾਮਾ ਹੁਸੈਨ ਬਜਾੜਾ ਮਰੂਮ ਚੌਡਿਆਂ ਦੇ ਸਾਹਿਤ ਅਲੀਨ ਜੇ ਤੁਹਾਡਾ ਰੂਹ ਹੋਵੇ ਤੇ ਬਰਦਾਸ਼ਤ ਕਰੋ ਅੱਜ ਉਵੇਂ ਨਾ ਪੜ੍ਹਾ ਚਾਹ ਉਹ ਬੈ ਫਰਮੈਂਦਿਆਂ ਉਮੈ ਮਨ ਤੇ ਫਿਜ਼ਾ ਗੁਸਲ ਸ਼ੁਰੂ ਕੀ ਹੁਣ ਸੀਨਾ ਪਿਆਰਾ ਨਾ ਕਰੇ ਘੰਟੇ ਦੇ ਬਾਅਦ ਫਿਜ਼ਾ ਪਿਟੇਂਦੀ ਹੋਈ ਸ਼ਾਹ ਜੀ ਬਹਿਰਾਈ ਹੱਗਣ ਮਾਰ ਕੇ ਆਦੀ ਯਾਰੀ ਮਸਲਾ ਦੱਸਾ ਪੁੱਛ ਮਈਆ ਦੀ ਕੁਜਾ ਖੁਸ਼ ਅਲੀ ਫਰਮੈਂਦੇ ਨਹੀਂ ਫਿਜ਼ਾ ਪਾਣੀ ਪਾਉਣਾ ਆਦੀ ਇਤਰਾ ਦਵਲੋਲ ਤਰੇ ਦਵਜ਼ੋਰ ਲਾਇਆ ਪਾਸੇ ਹੱਥ ਨਹੀਂ ਚੈਨੀ
ਅਲੀ ਦੀ ਆਵਾਜ਼ ਪਈ ਆਉਂਦੀ ਹੈ, ਸੈਯਦਾ ਫਿਜ਼ਾ ਮੈਂ ਪਰਦੇ ਤੋਂ ਕੱਢ ਕਰ ਮਹਦਾ, ਮੈਂ ਪਰਦੇ ਦੇ ਅੰਦਰੋਂ ਸੈਯਦਾ ਦਾ ਹੱਥ ਲੰਬਾ ਕਰੇ ਨਾ, ਜ਼ਹਰਾ ਦੇ ਹੱਥ ਮੇਰਾ ਹੱਥ ਰੱਖ, ਆ ਤੇਰੀ ਜਵਾਨੀ ਦੀ ਕਸਮ ਏ ਅੰਗੁਸ਼ ਤੇ ਸ਼ਹਾਦਤ ਨਾਲ, ਸ਼ੀਆ ਮਿਆਣੀ ਆਲਿਆ ਖੈਬਰ ਦਾ ਦਰੋ ਡਾਵਣ ਵਾਲਾ, ਚਾਰ ਦਵਜ਼ੂਰ ਲਾਇਆ ਜ਼ਹਰਾ ਦਾ ਹੱਥ ਨਹੀਂ ਜਵਾ, ਯੂ ਜ਼ੋਰ ਲਾਵਿਆ ਸੈਣ ਦਾ ਮਈਆ ਤਾਂ ਹਲ ਵਜਿਆ, ਓਲੇ ਓਲੇ ਆਵਾਜ਼ ਆਈ ਜ਼ੋਰ ਨਾ ਮੇਰੀਆਂ ਪਸਲੀਆਂ ਟੁੱਟੀਆਂ, ਉਹ ਮੈਂ ਬਾਬੇ ਨੂੰ ਦੱਸਿਆ ਦਰਵਾਜ਼ਾ ਗਿਰਾਇਆ, ਯਕੀਨ ਕਰੈ ਮੈਂ ਇਹੋ ਜਿਹੀ ਅਜ਼ਾ ਕਰਨਾ, ਮੈਂ ਐਸੀ ਗੱਲਾਂ ਨਹੀਂ ਕੀਤੀਆਂ, ਹੱਥ ਬੰਦੇ ਨੇ ਮੈਂ ਵੱਲ ਆਇਆ, ਮੈਂ ਨਾ ਮੈਂ ਹਟਣਾ ਜੀ, ਹੁਸੈਨ ਦੀ ਕਸਮ ਹੈ ਨਾ ਮੈਂ ਹਟੂ, ਅਗਰ ਜਵਾਨ ਹੱਥ ਨਾ ਬਣਿਆ ਤਾਂ ਮੈਂ ਨਾ ਮੈਂ ਹਟਣਾ, ਹੁਸਨ ਹੋਇਆ ਹੁਣ ਸੀਨਾ ਪਿਆਰਾ ਨਾ ਕਰੇ, ਤੈਨੂੰ ਵਸਦੇ ਜ਼ਹਰਾ ਦੇ ਤੁਰਕੀ ਹੋਈਆਂ ਪਸਰੀਆਂ, ਹਯਾਤੀਓ ਵੀ ਕਫਨ ਹੋਏ, ਜਨਾਜ਼ਾ ਸੈਯਦਾ ਤਿਆਰ ਹੋਇਆ, ਹੁਣ ਮੈਨੂੰ ਦੇਖੋ ਜਿਹੜਾ ਹੁਣ ਤੱਕ ਨਹੀਂ ਰੁੰਨਾ, ਸੱਜੇ ਪਾਵੇ ਨਾਲ ਹਯਾਤੀਓ ਵੀ ਹਸਨ ਅਮੀਰ, ਖੱਬੇ ਪਾਵੇ ਨਾਲ ਹਯਾਤੀਓ ਵੀ ਉਮੇ ਕਲਸੂਮ, ਨਾ ਜ਼ੈਨਬ ਨਜ਼ਰ ਆਈਏ ਨਾ ਹੁਸੈਨ, ਅਲੀ ਦੀ ਆਵਾਜ਼ ਪਿਆ ਦੀ ਫਿਜ਼ਾ ਚਾਰ ਦਫਾ ਵਖਰਾ ਸੱਦਾ, ਮੈਨੇ ਗੁਆਤ ਬਣ ਗਿਆ ਜੀ ਅੰਮਾ ਪਲੰਗ ਦੇ ਨਾਲ, ਬਾਬਾ ਰੋਂਦਾ ਖੜਾ ਹੈ ਬਾਬੇ ਦੇ ਸਾਹਮਣੇ, ਮੈਨੂੰ ਵਾਲ ਖੁੱਲੇ ਦੇ ਸ਼ਰਮ ਆਲਾ, ਬਾਬੇ ਨੂੰ ਆਖ ਬਾਹਰ ਡੁਰ ਵਜੇ, ਮੈਂ ਮਾਂ ਦੇ ਮਈਆ ਤੇ ਵਾਲ ਖੁੱਲੇ ਨੀ ਆ, ਉਹ ਬਾਤ ਵੀ ਉਹ ਬੋਲੋ ਜਿਹੜੀ ਹਵੇਲੀ ਜਵਾਲ ਨਹੀਂ ਖੁੱਲੇ ਨੀ, ਕੀ ਉਹ ਜੀ ਅੱਡੇ ਮਾਂ ਸਵਾ ਲੱਖ ਬਦਮਾਸ਼ ਵਧੀਆ ਦੀ ਚਾਦਰ ਦਿਓ ਮੈਂ